इलीगल है भी कराए होना तुसीं सिर्फ आप इंटरटेनमेंट पर्पज वास्ते करा रहे अपने हुण बेड मिल गया लाना है ना भाई हुण आवाज़ कही जी आऊगी आ देखो एक पंगा पै गया हुण आपां नूं आ स्टार्ट ना क्या कड्ढिया ये तू आ देख लो जी हाँ जी सत श्री अकाल सारिਆਂ ਨੂੰ ਕੀ ਹਾਲ ਚਾਲ ਥੋੜਾ ਜਿਹਾ ਸਾਰੇ ਵਧੀਆ ਹੋਣਗੇ ਤੇ ਜੀ ਅੱਜ ਆਪਾਂ ਚੱਲੇ ਹੁਣ ਸਭ ਤੋਂ ਮੇਨ ਜੀ ਜਿਹੜੇ ਬਹੁਤ ਕਮੈਂਟ ਆਏ ਲੋਕਾਂ ਦੇ ਅੱਜ ਆਪਾਂ ਪਾਉਂਗੇ ਆਪਣੇ ਬੋਟ 'ਚ ਸੀ ਬੈਂਡ ਠੀਕ ਹੈ ਉਹਦੇ 'ਚ ਪਿਆ ਹੋਇਆ ਪਹਿਲਾਂ ਠੀਕ ਹੈ ਆਪਾਂ ਇਹਦੇ 'ਚ ਪਾਣੇ ਸਟਾਕ ਇਸ ਟਾਈਮ ਬਟ ਆਪਾਂ ਹੁਣ ਇਹ ਫ੍ਰੀ ਫਲੋ ਹੈ ਆਪਾਂ ਹੁਣ ਮੈਂ ਤੁਹਾਨੂੰ ਇੱਕ ਵਾਰ ਸਾਊਂਡ ਸੁਣਾ ਦਿੰਦਾ ਫਿਰ ਆਪਾਂ ਨਾ ਬੈਂਡ ਪਾ ਕੇ ਫਿਰ ਤੁਹਾਨੂੰ ਸੁਣਾ ਸਕਦਾ ਇੱਕ ਵਾਰ ਸਾਊਂਡ ਸੁਣਾਦਾ ਤੁਹਾਨੂੰ ਫਿਰ ਤੁਸੀਂ ਦੱਸਿਓ ਕਿਵੇਂ ਦਾ ਸਾਊਂਡ ਆ ਰਿਹਾ ਠੀਕ ਹੈ ठीक है ਹੁਣ ਆਪਾਂ ਇਹਨੂੰ ਸੀ ਬੈਂਡ ਪਵਾਉਂਗੇ ਤੇ ਦੇਖਦੇ ਹਾਂ ਵੀ ਕਿਵੇਂ ਦਾ ਸਾਊਂਡ ਆਉਂਦਾ ਤੇ ਸਾਰਾ ਕੁਝ ਤੁਹਾਨੂੰ ਦੱਸੂਗੇ ਪ੍ਰਾਈਸ ਵਗੈਰਾ ਜੋ ਵੀ ਹੋਊਗਾ ਇਹਦੀ ਹੈ ਨਾ ਬਹੁਤ ਫਰਕ ਪਊਗਾ ਤੇ ਆਪਾਂ ਇੱਕ ਵਾਰੀ ਦਾ ਸਾਰਾ ਪ੍ਰਾਈਸ ਦੱਸੂਗੇ ਤੇ ਆਪਾਂ ਦੇਖਦੇ ਸਾਊਂਡ ਕਿਵੇਂ ਦਾ ਆਉਂਦਾ ਨਾ ਕਿਉਂਕਿ ਲੌਂਗ ਬੋਟਲ ਹੈ ਇਹ ਬੜੇ ਮੂੰਹ ਵਾਲਾ ਤੇ ਸਾਊਂਡ ਸ਼ਾਇਦ ਜ਼ਿਆਦਾ ਹੋ ਸਕਦਾ ਆਪਾਂ ਦੇਖਦੇ ਹਾਂ ਉਹ ਬੋਟਲ ਪਹਿਲੀ ਪਿਆ ਹੋਇਆ ਠੀਕ ਹੈ ਜੇ ਉਹਦਾ ਸਾਊਂਡ ਸੁਣਾ ਤੁਹਾਨੂੰ ਇੱਕ ਵਾਰ ਉਹਦਾ ਸਾਊਂਡ ਵੀ ਸੁਣਾ ਦਿੰਦਾ ਮੈਂ ਸ਼ਾਰਟ ਬੋਟਲ ਹੈ ਇਹ ਸ਼ਾਰਟ ਬੋਟਲ ਲੱਗਿਆ ਹੋਇਆ ਫ੍ਰੀ ਫਲੋ ਹੈ ਸਭ ਕੁਝ ਫ੍ਰੀ ਫਲੋ ਹੈ ਆਹ ਦੇਖ ਲਓ ਇਹਦਾ ਸਾਊਂਡ ਕਿੰਨਾ ਮਤਲਬ ਵਧੀਆ ਆ ਰਿਹਾ ਨਾ ਤੇ ਆਪਾਂ ਹੁਣ ਆਪਾਂ ਇਹਦਾ ਸਾਊਂਡ ਕਰੂੰਗੇ ਇਹਦਾ ਆਪਾਂ ਓਕੇ ਹੋ ਗਿਆ ਹੁਣ ਆਪਾਂ ਇਹਦਾ ਸਾਊਂਡ ਚੇਂਜ ਕਰਨ ਜਾਂਦੇ ਹੁਣ ਇਹਦਾ ਆਪਾਂ ਨਾ ਬੈਂਡ ਪਵਾਉਂਦੇ ਆ ਤੇ ਹੁਣ ਮਿਲਦੇ ਆਪਾਂ ਨਾ ਚੱਲੀਏ ਚਲੋ ਸਾਰਾ ਪ੍ਰਾਈਸ ਸਭ ਦੱਸ ਦੇ ਤੁਹਾਨੂੰ ਸਭ ਕੁਝ ਦੱਸੂਗੇ ਆਪਾਂ ਇੱਕ ਗੱਲ ਮੇਨ ਹੈ ਨਾ ਇਹਦੇ ਵਿੱਚ ਨਾ ਸੈਂਸਰ ਹੈ ਸੈਂਸਰ ਨਾਲ ਕੋਈ ਦਿੱਕਤ ਨਹੀਂ ਆ ਰਹੀ ਸੈਂਸਰ ਵਾਲੀ ਕਿਉਂਕਿ ਮੇਨਲੀ ਬੰਦੇ ਨੂੰ ਆ ਵੀ ਡਾਊਟ ਹੁੰਦਾ ਨਾ ਵੀ ਜੇ ਆਪਾਂ ਸੈਂਸਰ ਦੇ ਬੈਂਡ ਚੇਂਜ ਕਰਾਉਂਗੇ ਤਾਂ ਇਹਦਾ ਕੀ ਦਿੱਕਤ ਆਊਗੀ ਉਹਦਾ ਕਰਾਇਆ ਹੋਇਆ ਵੈਸੇ ਤਾਂ ਆਪਾਂ ਸੈਂਸਰ ਚੇਂਜ ਹੁਣ ਆਪਾਂ ਦੇਖਦੇ ਹਾਂ ਨਾ ਸੈਂਸਰ ਚੇਂਜ ਮਤਲਬ ਬੈਂਡ ਚੇਂਜ ਹੈ ਸੈਂਸਰ ਉਹੀ ਹੈ ਮਤਲਬ ਆਪਾਂ ਸੈਂਸਰ ਇਹਦੇ ਮੈਂ ਲੱਗਦਾ ਕਿ ਨਹੀਂ ਲੱਗਦਾ ਕਿਆ ਹੈ ਤੇ ਕੋਈ ਦਿੱਕਤ ਤਾਂ ਨਹੀਂ ਆਉਂਦੀ ਆਪਾਂ ਸਭ ਕੁਝ ਕਰਦੇ ਨਾ ਚਲੋ ਚੱਲਦੇ ਚਲੋ ਜੀ ਚੰਗਾ ਚਲੋ ਜੀ ਹੁਣ ਆਪਾਂ ਚੱਲੇ ਬੈਂਡ ਲੈਣ ਆਪਾਂ ਹੁਣ ਬੈਂਡ ਪਾਉਣ ਚੱਲੇ ਤੇ ਦੇਖਦੇ ਹਾਂ ਬੈਂਡ ਦਾ ਸਾਊਂਡ ਕਿਵੇਂ ਆਉਂਦਾ ਤੇ ਤੁਹਾਨੂੰ ਪੂਰੀ ਕੋਸਟ ਵਗੈਰਾ ਸਭ ਦੱਸੂਗੇ ਅਸੀਂ ਵੀ ਕਿਆ ਪ੍ਰਾਈਸ ਹੈ ਕਿਆ ਹੈ ਕਿਆ ਨਹੀਂ ਸਭ ਕੁਝ ਦੱਸ ਦੂੰਗੇ ਤੁਹਾਨੂੰ ਕਿਉਂਕਿ ਮੋਸਟਲੀ ਬੰਦੇ ਨੂੰ ਇਹ ਵੀ ਡਾਊਟ ਰਹਿੰਦਾ ਵੀ ਜੇ ਸੈਂਸਰ ਵਾਲਾ ਬੂਟ ਹੈ ਜਦੋਂ ਅਸੀਂ ਬੈਂਡ ਚੇਂਜ ਕਰਾਉਂਦੇ ਹਾਂ ਤਾਂ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿਉਂਕਿ ਮੋਸਟਲੀ ਬੰਦੇ ਸੈਂਸਰ ਵਾਲੀ ਹੁਣ ਬੂਟ ਆ ਰਹੇ ਆ ਨਾ ਤੇ ਇਹ BS6 ਹੈ ਇਹ BS6 ਹੈ 2022 ਮਾਡਲ में एक ਸੈਂਸਰ ਲੱਗਿਆ ਹੋਇਆ ਤੇ ਹੁਣ ਆਪਾਂ ਦੇਖੋਗੇ ਵੀ ਸੈਂਸਰ ਨਾਲ ਦਿੱਕਤ ਤਾਂ ਨਹੀਂ ਆ ਰਹੀ ਕੋਈ ਤੇ ਚਲੋ ਹੁਣ ਆਪਾਂ ਚੱਲਦੇ ਹਾਂ ਹਲੇ ਨਾ ਮੈਂ ਜਿਵੇਂ ਹੈਲਮਟ ਲਾਇਆ ਨਾ ਯਾਰ ਹੈਲਮਟ ਇਹ ਬਹੁਤ ਵਧੀਆ ਤੁਸੀਂ ਜੇ ਇਹ ਹੈਲਮਟ ਲੈਣਾ ਹੋਏ ਨਾ ਕਿਉਂਕਿ ਇਹਦੇ ਅੰਦਰ ਦੋ ਵਾਈਜ਼ਰ ਹੈ ਇੱਕ ਡੇ ਵਾਲਾ ਹੈ ਕਿਉਂਕਿ ਡੇ 'ਚ ਨਾ ਹੁਣ ਮੈਂ ਜਿਵੇਂ ਲਾਇਆ ਹੋਇਆ ਨਾ ਇਹ ਵਾਈਜ਼ਰ ਇਹ ਬਲੈਕਿਸ਼ ਕਰ ਦਿੰਦਾ ਜਿਵੇਂ ਤੁਹਾਡੀ ਅੱਖਾਂ 'ਚ ਰੋਸ਼ਨੀ ਬਹੁਤ ਜ਼ਿਆਦਾ ਘੱਟ ਜਾਂਦੀ ਮਤਲਬ ਪੈਂਦੀ ਹੋ ਨਹੀਂ ਤੁਸੀਂ ਮਤਲਬ ਜਿੰਨੀ ਮਰਜ਼ੀ ਧੁੱਪ ਹੋਏ ਤੁਸੀਂ ਆਰਾਮ ਤੇ ਹੈਲਮਟ ਪਾ ਕੇ ਚਲਾ ਸਕਦੇ ਹੋ ਇੰਨਾ ਵਧੀਆ ਹੈਲਮਟ ਹੈ ਜਿੰਨੀ ਮਰਜ਼ੀ ਧੁੱਪ ਹੋਵੇ ਤੁਸੀਂ ਆਰਾਮ ਤੇ ਚਲਾ ਸਕਦੇ ਹੋ ਇਹ ਮੈਂ ਹੈਲਮਟ ਦਾ ਲਿੰਕ ਪਾ ਦੂੰਗਾ ਬਹੁਤ ਘੈਂਟ ਹੈਲਮਟ ਹੈ ਇਹ ਤੁਸੀਂ ਇਹ ਬਾਏ ਕਰ ਲਿਓ ਬਿਨਾਂ ਕੋਈ ਡਾਊਟ ਬਹੁਤ ਘੈਂਟ ਹੈਲਮਟ ਹੈ ਤੇ ਮੈਨੂੰ ਇਹ ਬਹੁਤ ਹੈਲਪ ਕਰਦਾ ਧੁੱਪ 'ਚ ਤਾਂ ਕਰਕੇ ਮੈਨੂੰ ਈਜ਼ੀ ਹੁੰਦਾ ਚਲਾਉਣਾ ਹੁਣ ਮੈਂ ਉਹ ਲਾਇਆ ਹੋਇਆ ਬਹੁਤ ਕਲੀਅਰ ਦਿਖ ਰਿਹਾ ਸ਼ਾਇਦ ਕੈਮਰੇ 'ਚ ਪਤਾ ਨਹੀਂ ਤੁਹਾਨੂੰ ਸ਼ਾਇਦ ਆਈਡੀਆ ਲੱਗ ਗਿਆ ਹੋਣਾ ਧੁੱਪ ਕਿੰਨੀ ਹੈ ਬਟ ਇਹ ਵਾਈਜ਼ਰ 'ਚ ਬਹੁਤ ਜ਼ਿਆਦਾ ਘੈਂਟ ਸੀਨ ਹੈ ਤੁਹਾਨੂੰ ਮੈਂ ਦਿਖਾਊਂਗਾ ਜੇ ਮੌਕਾ ਮਿਲੇ ਨਾ ਅੱਗੇ ਸਟੈਂਡ ਲੱਗਿਆ ਹੋਇਆ ਯਾਰ ਉਹਦਾ ਸਟੈਂਡ ਚੜਾ ਲਿਆ ਕਰੋ ਜਦ ਵੀ ਤੁਸੀਂ ਚੱਲੋ ਨਾ ਹੁਣ ਬੁਲਟ ਨੇ ਦੇਖੋ ਸੈਂਸਰ ਵੈਸੇ ਲੋਕ ਕਹਿੰਦੇ ਤਾਂ ਹੈ ਗਲਤ ਹੈ ਬਟ ਸੈਂਸਰ ਕਿਤੇ ਨਾ ਕਿਤੇ ਫਾਇਦਾ ਹੈ ਜਿਵੇਂ ਹੁਣ ਤੁਸੀਂ ਦੇਖੋ ਇਹ ਬੰਦੇ ਨੇ ਬੁਲਟ ਦਾ ਆਪਣਾ ਸਾਈਡ ਸਟੈਂਡ ਲੱਗਿਆ ਹੋਇਆ ਸੀ ਬੁਲਟ ਚੱਲ ਰਿਹਾ ਸੀ ਤੇ ਇਹ ਖਤਰਾ ਹੁੰਦਾ ਬਟ ਹੁਣ ਜੇ ਤੁਸੀਂ BS6 ਲਾਓਗੇ ਨਾ BS6 'ਚ ਤੁਸੀਂ ਸਿਲੰਡਰ ਤੁਹਾਡਾ ਲੱਗਿਆ ਹੋਇਆ ਬੁਲਟ ਸਟਾਰਟ ਹੀ ਨਹੀਂ ਹੋਊਗਾ ਸਟਾਰਟ ਹੋ ਜਾਊਗਾ ਗੇਅਰ 'ਚ ਜਿਵੇਂ ਪਾਉਂਗੇ ਬੰਦ ਹੋ ਜਾਊਗਾ ਬੁਲਟ ਅੱਗੇ ਨਹੀਂ ਜਾਂਦਾ ਜੇ ਤੁਹਾਡਾ ਸਟੈਂਡ ਲੱਗਿਆ ਹੋਇਆ ਤੇ ਸੈਂਸਰ ਕਿਤੇ ਨਾ ਕਿਤੇ ਫਾਇਦੇ ਵੀ ਦਿੰਦਾ ਇਸ ਚੀਜ਼ਾਂ ਦਾ ਇਸ ਕਰਕੇ ਸੈਂਸਰ ਠੀਕ ਵੀ ਹੈ ਸੈਂਸਰ ਸੇਫਟੀ ਵਾਸਤੇ ਸਹੀ ਹੈ ਬਟ ਕਈ ਲੋਕ ਇਹਨੂੰ ਮਤਲਬ ਵੈਸੇ ਨਹੀਂ ਵਧੀਆ ਮੰਨਦੇ ਬਟ ਸੇਫਟੀ ਵਾਸਤੇ ਬਹੁਤ ਸਹੀ ਚੀਜ਼ ਹੈ ਸੈਂਸਰ ਕੋਈ ਵੀ ਦਿੱਕਤ ਹੈ ਤੁਹਾਨੂੰ ਇਗਨੀਸ਼ਨ ਦੱਸ ਦੂੰਗਾ ਵੀ ਆਹ ਚੀਜ਼ ਹੈ ਆਹ ਹੈ ਕਿਆ ਨਹੀਂ ਹੈ ਨਾ ਤੇ ਸੈਂਸਰ ਵਧੀਆ ਚੀਜ਼ ਹੈ ਬਾਕੀ ਦੇਖਦੇ ਹੁਣ ਆਪਾਂ ਚੱਲਦੇ ਬਸ ਬੈਂਡ ਦੀ ਵੇਟ ਨਹੀਂ ਹੋ ਰਹੀ ਯਾਰ ਪੀਣਾ ਦੱਸ ਰੋਕ ਲੈਂਦਾ ਗੰਨੇ ਵਾਲਾ ਹੋਇਆ ਦੇਖ ਲਈ ਗੰਨੇ ਦਾ ਜੂਸ ਦੇਖ ਲੈਂਦੇ
ਜੇ ਇਹ ਦੇਖ ਲੂੰਗਾ ਨਾ, ਜੇ ਹੋਇਆ ਰੋਕ ਲੂੰਗਾ, ਨਹੀਂ ਦੇਖ ਲੂੰਗਾ। ਗੰਨੇ ਦਾ ਜੂਸ ਪੀਣਾ ਜੀ, ਸਾਡੇ ਮਿੱਤਰ ਨੇ, ਦੇਖਦੇ ਗੰਨੇ ਦਾ ਜੂਸ ਪੀਂਦੇ ਆ ਅੱਜ। ਅਬੇ ਹੋ ਰਿਹਾ ਗੰਨੇ ਦਾ ਜੂਸ, ਆ ਗੰਨੇ ਹੀ ਹੈ ਨਾ। ਅੱਛਾ ਠੀਕ ਹੈ, ਚਲੋ ਗੰਨੇ ਦਾ ਜੂਸ ਪੀਂਦੇ ਜੀ ਆਪਾਂ। दो किलो, 2 कर दो। वहाँ पी ले जूस मेरे, गर्मी बहुत हो गई है, बहुत धुप्प है रात। ठीक है बात। पहले सोचते शाम ਨੂੰ ਚੱਲਦੇ, ਬਟ ਮੈਂ ਕਿਹਾ ਚੱਲ ਹੁਣ ਚੱਲਦੇ ਆਂ, ਬਾਅਦ ਚ ਮੂਡ ਦਾ ਨਹੀਂ ਪਤਾ ਹੁੰਦਾ ਕਦ ਬਦਲ ਜੇ। ਰਮਨ ਅੱਗ ਪੈਣ ਲੱਗੀ, ਬਹੁਤ ਛੇਤੀ ਮੌਸਮ ਚੇਂਜ ਹੋਗਾ, ਬਹੁਤ ਛੇਤੀ। ਚਲੋ ਦੇਖਦੇ ਹੁਣ ਪੀਂਦੇ ਜੂਸ। ਬੰਦਾ ਕਿੱਥੇ ਗਿਆ? ਇਹ ਦੁਕਾਨ ਹੈ, ਤੁਸੀਂ ਦੇਖ ਸਕਦੇ ਹੋ, ਉਹਦੇ ਤੇ ਕੰਮ ਕਰਾ ਲਓ ਜਿਹੜਾ ਕਰਾਉਣਾ। ਇਹ ਬੁਲਟ ਖੜਾਤਾ ਸੀ, ਬੈਂਡ ਲੈਣ ਹੁਣ ਬੈਂਡ ਲੈਣ ਚੱਲੇ ਆ ਤੇ ਦੇਖਦੇ ਕਿਆ ਰੇਟ ਹੈ। ਕਿਆ ਕਰਾਲੀ ਖੈੜ ਰਹਿੰਦੇ ਕਰਾਲੀ ਆਏ, ਸਾਡਾ ਖੈੜਮਰ ਜਾ ਕੇ ਉੱਥੇ ਜਾਣ ਦਾ ਮਨ ਨਹੀਂ ਕਰਦਾ। ਖੈੜ ਵਾਲੀ ਕਰਾਲੀ ਖਾਲੀ ਏਰੀਆ ਵਧੀਆ, ਉਰੇ ਆਪਾਂ ਦੇਖਦੇ, ਉਰੇ ਪਤਾ ਕਰਦੇ ਆਪਾਂ, ਨਾਲੇ ਲਾਣ ਲੂਣ ਨਾਲੇ ਬਥੇਰੀ ਜਗ੍ਹਾ ਤੇ ਆਪਾਂ ਦੇਖਦੇ ਆ ਨਾ। ਚੱਲ ਬੈਂਡ ਵੀ ਨਹੀਂ ਚੇਂਜ ਕਰਦਾ ਆਪਾਂ ਹੁਣ ਚਲਾਉਂਦੇ ਤੇ ਦੇਖਦੇ। ਵੈਸੇ ਇਲੀਗਲ ਹੀ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਇਲੀਗਲ ਹੈ ਵੀ ਕਰਾਇਆ ਹੋਣਾ ਤੁਸੀਂ। ਇਹ ਸਿਰਫ ਆਪਾਂ ਇੰਟਰਟੇਨਮੈਂਟ ਪਰਪਸ ਵਾਸਤੇ ਕਰਾ ਰਹੇ ਹਾਂ, ਵੀ ਜੇ ਕਿਸੇ ਨੇ ਕਰਾਉਣਾ ਹੋਵੇ, ਕਿਉਂਕਿ ਲੋਕਾਂ ਨੂੰ ਡਾਊਟ ਹੁੰਦਾ ਸੀ, ਬਾਅਦ ਚ ਫਿਰ ਓਰੀਜਨਲ ਕਰਾ ਲੂੰ, ਕਿਉਂਕਿ ਅਸੀਂ ਮੋਟੋ ਵਲੌਗਿੰਗ ਕਰਦੇ ਰਹਿੰਦੇ ਹਾਂ, ਤਾਂ ਕਰਕੇ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ। ਤੇ ਹੁਣ ਆਪਾਂ ਬਸ ਲਾ ਕੇ ਦੇਖੂਗੇ ਤੇ ਲੋਕਾਂ ਨੂੰ ਦਿਖਾਉਂਗੇ, ਬਾਅਦ ਚ ਫਿਰ ਆਪਾਂ ਓਰੀਜਨਲ ਕਰ ਲੈਣਾ ਸਾਰਾ। ਠੀਕ ਹੈ ਜੀ, ਆਹ ਦੇਖ ਲਈ ਆਪਾਂ ਨੇ ਹੁਣ ਬੈਂਡ ਮਿਲ ਗਿਆ। ਠੀਕ ਹੈ, ਸੈਂਸਰ ਵਾਲਾ ਇੱਕ ਸੈਂਸਰ ਵਾਲਾ। ਠੀਕ ਹੈ, ਤੇ ਅੱਗੇ ਦੇ ਬੁਸ਼ ਉਤਰ ਜੂਗਾ ਜਿਹੜਾ ਆਪਾਂ ਲੱਗਿਆ ਹੁੰਦਾ। ਇਹ ਮੈਨੂੰ ਪੈ ਗਿਆ 1100 ਦਾ ਪੈ ਗਿਆ ਆਪਾਂ ਨੂੰ। ਠੀਕ ਹੈ, ਹੁਣ 1100 ਦਾ ਇਹ ਪੈ ਗਿਆ। ਨਾਲੇ ਸਿਲਮਨ ਕੰਪਨੀ ਹੈ, ਵਧੀਆ ਕੰਪਨੀ ਹੁੰਦੀ ਸਿਲਮਨ ਦੀ ਵਜ੍ਹਾ ਨਾਲ। मतलब ऐ ला लो भी रॉयल एनफील्ड के बाद सिलमन और HK दोनों कंपनियां HK, हाँ HK और सिलमन ज़्यादा चलती हैं। हम आप ये पाऊँगे तो देखते हैं। 1100 का आया मैनू, ठीक है, 1100 का रेट पै गया। तो हम बाकी लाने तो देखता भाई किन्ने लेंदा ना, किन्ने पैसे लगते। चलो हम आप लाते चलते। चलो मित्रों, आही सीवेंट आ गया। ਇਹ ਲਵਾ 2 ਦਿਨ ਦੂਰ ਦੇ ਝੋਟੇ। ਉਹ ਯਾਰ सही गल है, दूर तो दिखते यार, बच्चा तो ਕੰਮ ਤੇ ਨਜ਼ਰਾਂ ਮਾਰ ਦਿੰਦੀਆਂ ਸਾਨੂੰ, ਨਜ਼ਰਾਂ ਲਾ सोने ही बहुत आ। आधा खोल ले, लुड़ी पीछे दी खोल ला, ताकि दे बस आधा नीचे वाला खोल ला बस। ਕੜੇ ਬਸਾ ਦੇਣਾ। हाँ नाले ਇਹਦੇ ਨਾਲ ਦੋਨੇ ਪੱਤੀਆਂ ਲੱਗ ਜਾਂਦੀਆਂ ਨੇ ਬਾਬੇ। ਨੀਚੇ ਵਾਲਾ ਖੋਲਣਾ, ਉੱਪਰ ਵਾਲਾ ਰਹਿੰਦੇ ਵਾਲੇ ਕੋਈ ਨਾ ਖੋਲੇ। लो जी खुल गया बेंड, सारा ओपन हो गया। हम ਆਪਾਂ खोलते हैं, देखते हैं क्या बनता ਇਹਦਾ। ਤੇ ਆ ਪਿਆ ਬੈਂਡ ਆਪਣਾ ਸੀ ਬੈਂਡ। ਇਹ ਪਿਆ ਨਾ ਖਾਤਾ ਹੋ ਗਿਆ ਨਾ, ਹੋ ਗਿਆ ਬਈ। ਚੈੱਕ ਕਰੋ, ਬੈਂਡ ਹੋ ਗਿਆ ਬਈ ਓਪਨ, ਪ੍ਰੈਸ਼ਰ ਵੀ ਓਪਨ ਹੋ ਗਿਆ। ਇਹ ਦੇਖੋ ਬੈਂਡ ਲਾਣਾ ਹੈ ਨਾ ਬਾਈ। ਹੋਰ ਹੈ ਵੀ ਹੋਇਆ, ਹੁਣ ਆਵਾਜ਼ ਗਈ ਜੀ ਆਊਗੀ, ਹੁਣ ਤਾਂ ਬਣੂਗੀ ਆਵਾਜ਼। ਪਰ ਹੁਣ ਦੇਖਦੇ ਆਵਾਜ਼ ਬਣਨ ਦਾ ਟਾਈਮ ਆ ਗਿਆ ਬਸ। ਚੱਲ ਹੁਣ ਬਿਨਾ ਬੈਂਡ ਦਾ ਸਾਊਂਡ ਸੁਣਾ। ਆ ਦੇਖੋ ਇੱਕ ਪੰਗਾ ਪੈ ਗਿਆ ਹੁਣ ਆਪਾਂ ਨੂੰ। ਆ ਸਟਾਡੀ ਨਾ ਜਿਹੜਾ ਆ ਦੋ ਹੁੰਦੇ, ਧਿਆਨ ਨਾਲ ਕੱਢਣਾ ਪੈਂਦਾ। ਇੱਕ ਆਹ ਟੁੱਟ ਗਿਆ। ਆ ਦੇਖੋ ਆ ਖੁੱਲ ਨਹੀਂ ਰਿਹਾ ਹੁਣ ਉਹ ਲੈਣ ਹੀ ਜਾਵੇ। ਤੇ ਆ ਬੈਂਡ ਤਿਆਰ ਹੈ। ਇਹ ਸੈਂਸਰ ਹੈ, ਜਿਵੇਂ ਬੁਲਟਾਂ ਨੂੰ ਕਈ ਅੰਦਰ ਵੀ ਸੈਂਸਰ ਕਿ ਆਹ ਚੀਜ਼ ਸੈਂਸਰ ਹੁੰਦੀ ਜਿਹੜੀ ਬੁਲਟ 'ਚ ਲੱਗਦੀ ਹੈ। ਠੀਕ ਹੈ, ਤੇ ਹੁਣ ਆਪਾਂ ਦੇਖਦੇ ਹਾਂ ਤੇ ਵੇਟ ਕਰ ਰਹੇ ਹੁਣ ਕਦ ਆਵੇ ਤੇ ਦੇਖਦੇ ਪਰ ਲੱਗਣ ਵਾਲੀ ਹੈ ਫਿਰ ਆਵਾਜ਼। ਆ ਜੂਗਾ ਯਾਰ, ਕਰਦੇ ਹੀ ਲੱਗ ਵੀ ਹੁਣ ਇੱਕ ਹੋਰ ਸਿਆਪਾ ਪੈ ਗਿਆ। ਆ ਸੈਂਸਰ 'ਚ ਨਾ, ਸੌਰੀ ਬੈਂਡ 'ਚ ਸੈਂਸਰ ਨਹੀਂ ਲੱਗ ਰਿਹਾ, ਇਹ ਦਿੱਕਤ ਆ ਰਹੀ। ਹੁਣ ਆਪਾਂ ਨਿਊ ਬੈਂਡ ਲੈਣ ਚੱਲੇ।
ਤੇ ਦੇਖਦੇ ਹਾਂ ਕਿਉਂਕਿ ਇਹਦੇ ਮਾ ਤਾਂ ਹੁਣ ਲੱਗ ਹੀ ਨਹੀਂ ਰਿਹਾ, ਸਾਰਾ ਕੁਝ ਹੋ ਗਿਆ ਤਾਂ ਬਸ ਇਹ ਲੱਗਣਾ ਰਹਿ ਗਿਆ ਤਾਂ ਆਪਣਾ ਓਕੇ ਰਿਪੋਰਟ ਤੇ ਹੁਣ ਚੇਂਜ ਕਰਾਂਦੇ ਫਿਰ ਦਿੱਕਤ ਆ ਰਹੀ, ਸਭ ਤੋਂ ਜ਼ਿਆਦਾ ਕਣਤ ਆਉਂਦੀ ਬਾਈ। ਅਸੀਂ ਤਾਂ ਹੀ ਕਹਿੰਦੇ ਜੇ ਪੁਰਾਣਾ ਬੁਲਟ ਲੈਣਾ ਨਾ BS4 ਲੈ ਲਓ, ਘਰਾਂ ਪੰਗੇ ਨਾ ਲਵੇ ਫਿਰ ਹੁਣ ਜਿਵੇਂ ਆ ਉਰੇ ਬੰਦਾ ਨਾ ਥੋੜਾ ਘੁੰਮ ਫਿਰ ਸਕਦਾ, ਹੁਣ ਥੋੜਾ ਉੱਥੇ ਮੌਕੇ ਤੇ ਕਿੱਥੇ ਜਾਉਂਗੇ। ਚਲੋ ਦੇਖਦੇ ਹਾਂ ਕਰਦੇ ਹਾਂ। ਅਸੀਂ ਤਾਂ ਹੀ ਕਹਿੰਦੇ ਵੀ ਅਗਰ ਪੁਰਾਣੇ ਬੁਲਟ ਲੈਣੇ BS4 ਲੈ ਲਓ, ਇਹ ਸੈਂਸਰਾਂ ਵਾਲਾ ਝੰਜੜ ਜਿਹਾ ਹਟ ਜਾਂਦਾ ਫਿਰ। ਸਹੀ ਗੱਲ ਹੈ ਕਿ ਨਹੀਂ? ਹੁਣ ਐ ਨਾ ਉਹ ਦੁਕਾਨ ਵਾਲਾ ਵਾਲਾ ਹੈ ਨਹੀਂ ਸੈਂਸਰ, ਫਿਰ ਔਖਾ ਇੱਕ ਤੁਹਾਡਾ ਉਹ ਵੀ ਟੁੱਟ ਗਿਆ ਸਟੱਡ, ਨਾਲੇ ਐਵੇਂ ਹੁਣ ਫਿਰ ਉਹ ਵੀ ਨਹੀਂ ਜੀ ਕਰਦਾ ਯਾਰ। ਇੱਕ ਗੱਲ ਹੋਰ ਹੈ ਨਾ, ਓਰੀਜਨਲ ਪਿੰਡ ਪੇ ਦਾ ਸਟੱਡ ਟੁੱਟ ਗਿਆ ਨਾ। ਹਾਂ ਉਹ ਵੀ ਫਸਿਆ ਪਿਆ ਹੁਣ ਸਾਲਾ। ਹਾਂ ਚਲੋ ਜੀ ਹੁਣ ਇਹ ਵੀ ਮਿਲਿਆ, ਇਹ ਵੀ ਸਿਲਮਨ ਦਾ ਹੀ ਹੈ ਤੇ ਇਹਦੇ ਮੈਂ ਲੱਗ ਗਿਆ ਸੈਂਸਰ, ਚੂੜੀਓ ਖਰਾਬ ਸੀ ਉਹਦੀ ਚੂੜੀ ਖਰਾਬ ਸੀ, ਇਹ ਓਕੇ ਰਿਪੋਰਟ ਹੋ ਗਈ। ਬਸ ਹੁਣ ਆਪਣਾ 5 ਮਿੰਟ ਦਾ ਕੰਮ ਰਹਿ ਗਿਆ, ਫਿਰ ਆਪਾਂ ਕਰਾ ਕੇ ਚੱਲਦੇ ਆ ਨਾ। ਚਲੋ ਚੱਲ ਆ ਗਏ ਕੋਈ ਨਹੀਂ, ਆ ਗਿਆ ਕਿ ਚੱਲ ਚੱਲ ਲੈ ਜੂਗਾ। ਲੋ ਜੀ ਆਪਣਾ ਬੈਂਡ ਲੱਗ ਗਿਆ, ਇਹਦੀ ਉਹ ਤਾਂ ਨਹੀਂ ਲੱਗ ਰਹੀ ਆ ਚੀਜ਼ ਤਾਂ ਨਹੀਂ ਲੱਗ ਰਹੀ। ਇਹਦਾ ਮਾੜੀ ਮੋਟੀ ਲੱਗੂਗੀ, ਉਹ ਕਰਦੀ ਥੋੜਾ ਸੈੱਟ ਆ। ਭਾਈ ਹੁਣ ਬੜੀ ਗੱਲ ਹੋਣਾ ਤੇ ਯਾਰ, ਬਾਕੀ ਗੱਲ ਹਲੇ ਤਾਂ ਬੈਂਡ ਮੇਨ ਕੰਮ ਆ ਗਿਆ ਬਾਈ ਦਾ। ਹੁਣ ਉਰੇ ਪਤਾ ਲੱਗ ਉਰੇ ਹੁਣ ਇਹਦਾ ਇਮਤਿਹਾਨ ਆ ਗਿਆ, ਬੁਸ਼ ਕੱਢਣਾ ਪੈਣਾ ਇਹਦਾ। ਇਹਦੇ ਪਤਾ ਲੱਗੂਗਾ ਹੁਣ ਜ਼ੋਰ ਦਾ ਬਈ ਬਹੁਤ ਘੰਟਾ ਟਾਈਮ ਲੱਗਣਾ, ਪਰ ਦੇਖਦੇ ਆਪਾਂ ਹੁਣ। ਸਹੀ ਲੱਗ ਰਿਹਾ ਵੈਸੇ, ਬਟ ਕਿਆ ਪਤਾ ਛੇਤੀ ਵੀ ਖੁੱਲ ਜੇ। ਲਾਉਣ ਤੇ ਵੀ ਲੱਗੇ ਹੋਏ ਆ, ਮੈਨੂੰ ਤਾਂ ਲੱਗਦਾ ਖੁੱਲੀ ਜੂਗਾ ਸ਼ਾਇਦ। ਇਹਦਾ ਪਤਲਾ ਹੋਊਗਾ, ਇਹਦਾ ਚੌੜਾ, ਇਹ ਫਰਕ ਹੁੰਦਾ। ਹਲੇ ਇੰਨਾ ਹੋਇਆ, ਹਲੇ ਪਿਆ ਦੇਖੋ ਕਿੰਨਾ ਕੁ ਲੱਗਦਾ ਕੰਮ। ਆ ਮਿਸਤਰੀਆਂ ਲੱਗੇ ਹੋਏ ਕਰਨ ਬਾਈ, ਅੱਧੀ ਦਿਹਾੜੀ ਇਹ ਲਊਗਾ ਹੁਣ। 100 ਰੁਪਏ ਦੇ ਮੈਨੂੰ, ਇਹਨੇ ਜ਼ਿਆਦਾ ਪੈਸੇ ਲਈ ਮੈਨੂੰ ਦੇ ਥੋੜੇ ਜਿਹੇ। ਓਏ ਹੋਏ ਟੁੱਟਣਾ ਨਹੀਂ ਚਾਹੀਦਾ। ਚੱਲ ਕੋਈ ਨਹੀਂ, ਨੀਚੇ ਵਾਲੇ ਬੁਸ਼ੋਂ ਫਸਾ ਦੇ, ਕਿੱਲੀ ਫਸਾ ਦੇ ਪੂਰੀ ਯਾਰ ਅੰਦਰ ਤੱਕ। ਆ ਦੇਖੋ ਇਹਨੇ ਹੁਣ ਨਟ ਵਿੱਚ ਫਸਾਤਾ, ਹੁਣ ਇਹਨੇ ਮਾਰ ਕੇ ਟੱਪਰ ਕੱਢ ਦੇਣਾ। ਆ ਫਸ ਗਿਆ ਟਾਂਕਾ। ਕੋਈ ਨਹੀਂ ਬੱਬੇ, ਆ ਜਾਣਾ ਹੁਣ। ਆ ਗਏ ਹੁਣ ਬਾਹਰ। ਆ ਦੇਖ ਲਓ ਬਾਹਰ ਕਿਆ ਹੋ ਗਿਆ, ਮੁਕਾਬਲਾ ਜ਼ੋਰੋ ਜ਼ੋਰੀ ਚੱਲ ਰਿਹਾ। क्या हाल होगा, इन्ना बुरा हाल ਹੁੰਦਾ ਇਹਦਾ। क्या ਕਹਿੰਦੇ ਸੀ ਬੁਸ਼ ਦਾ ਡਬਲ ਬੁਸ਼ ਹੈ ਨਾ ਇਹ। ਉਹਦੇ ਹਾਲ ਦੇਖ ਲਓ ਬੁਸ਼ ਦਾ। ਮੈਕੈਨਿਕ ਸਾਹਿਬ ਕਰਦਾ ਕੰਮ ਬਾਈ, 100 ਰੁਪਏ ਲਾਉਂਗੇ ਹੋ ਗਿਆ ਆਪਣਾ ਬੈਂਡ ਲੱਗ। ਹੁਣ ਆਪਾਂ ਦੇਖਦੇ ਆਵਾਜ਼ ਸੁਣ ਕੇ। ਆ ਚੱਲਿਆ ਬਾਈ ਰਾਈਡਿੰਗ, ਜਾ ਜਾ। ਉਹ ਬਾਈ ਇਹ ਸਾਊਂਡ ਵੀ ਬੇਸ। ਚਲੋ ਜੀ ਆਪਣਾ ਬੈਂਡ ਹੋ ਗਿਆ ਤਿਆਰ। ਚਲ ਠੀਕ ਹੈ ਉਸਤਾਦ, ਓਕੇ। ਭੇਜ ਦੂੰਗਾ ਤੇਰੇ ਪੱਕਾ, ਓਕੇ। ਸਾਊਂਡ ਦਾ ਸਵਾਦ ਆ ਗਿਆ ਸੱਚੀ ਅਸਾਂ ਨਾ, ਹੁਣ ਲੱਗ ਰਿਹਾ ਬੁਲਟ ਚਲਾ ਰਹੇ। ਆਵਾਜ਼ ਐ ਆ ਰਹੀ ਖੁੱਲ ਕੇ। ਲੋ ਜੀ ਸਾਡਾ ਕੁੱਲ ਮਿਲਾ ਕੇ ਲੱਗ ਗਿਆ 1100 ਦਾ ਬੈਂਡ, 200 ਇਹਨੂੰ ਦਿਆ, 1300 ਦਾ ਖਰਚਾ ਆਇਆ। ਬਾਈ ਬਹੁਤ ਜ਼ਿਆਦਾ ਸਾਊਂਡ ਹੈ, ਸਵਾਦ ਆ ਰਿਹਾ ਚਲਾਉਣ 'ਚ। ਚਲੋ ਆਪਾਂ ਦੇਖਦੇ ਹੁਣ ਅੱਗੇ ਗੱਲ ਕਰਦੇ ਆ। ਹੁਣ ਮੈਂ ਤੁਹਾਨੂੰ ਚਲਾ ਕੇ ਦਿਖਾਣਾ ਕਿ ਆਵਾਜ਼ ਜਾਂਦੇ ਹੋਏ ਆਉਂਦੇ ਤੇ ਕਿਵੇਂ ਲੱਗਦੀ ਹੈ।
ਤੇ ਹਾਂਜੀ ਆਪਣਾ ਹੁਣ ਨਾ ਡਨ ਹੋ ਕੇ ਸਾਰਾ ਕੰਮ ਆਪਾਂ ਬਸ ਹੁਣ ਤੁਹਾਨੂੰ ਮੈਂ ਦਿਖਾ ਦਿੰਦਾ ਠੀਕ ਹੈ। ਆਪਣਾ ਜਿਹੜਾ ਬੈਂਡ ਆਪਣਾ 1100 ਦਾ ਪਿਆ, ਲਵਾਈ ਦਾ 200 ਹੋ ਗਿਆ ਠੀਕ ਹੈ। ਆਵਾਜ਼ ਬਹੁਤ ਜ਼ਿਆਦਾ ਹੋ ਗਈ, ਤੁਸੀਂ ਸੁਣ ਲਿਆ ਹੋਣਾ ਠੀਕ ਹੈ। ਹੁਣ ਆਵਾਜ਼ ਬਹੁਤ ਜ਼ਿਆਦਾ ਹੋ ਗਈ ਹੈ ਬਟ ਇਲੀਗਲ ਹੈ। ਆਪਾਂ ਜ਼ਰੂਰ ਇਹਨੂੰ ਸਿਰਫ ਇੱਕ ਇੰਟਰਟੇਨਮੈਂਟ ਪਰਪਸ ਲਈ ਬੁਲਾ ਰਹੇ ਕਿਉਂਕਿ ਲੋਕ ਬਹੁਤ ਪੁੱਛਦੇ ਆ। ਸੈਂਸਰ ਲੱਗਿਆ ਹੋਇਆ ਠੀਕ ਹੈ, ਸੈਂਸਰ ਲੱਗ ਗਿਆ, ਸੈਂਸਰ ਦੀ ਕੋਈ ਦਿੱਕਤ ਨਹੀਂ ਹੈ, ਲਾਈਟ ਵੀ ਨਹੀਂ ਬਲੀ ਠੀਕ ਹੈ। ਕਈ ਨੂੰ ਇਹ ਹੁੰਦਾ ਵੀ ਸੈਂਸਰ 'ਚ ਨਿਕਲ ਜਾਂਦਾ ਲਾਈਟ ਬਲਦੀ ਹੈ, ਤੇ ਸੈਂਸਰ ਦੀ ਕੋਈ ਦਿੱਕਤ ਨਹੀਂ। ਬੈਂਡ ਚੇਂਜ ਹੋ ਗਿਆ ਔਰ ਓਰੀਜਨਲ ਬੈਂਡ ਆਪਣੇ ਪਾਓ ਪਿਆ, ਉਹ ਲਿਆਏ ਸੀ ਅਸੀਂ ਠੀਕ ਹੈ। ਕੋਈ ਖੁੱਲਣ 'ਚ ਦਿੱਕਤ ਨਹੀਂ, ਕੁਛ ਨਹੀਂ ਹੋਇਆ ਠੀਕ ਹੈ। ਬੈਂਡ ਵੀ ਲੱਗ ਗਿਆ, ਸਭ ਕੁਛ ਹੋ ਗਿਆ। ਇਨਲੀਗਲ ਹੈ, ਬਸ ਇੰਟਰਟੇਨਮੈਂਟ ਪਰਪਸ ਲਈ ਬਣਾ ਰਹੇ ਹਾਂ। ਬਾਅਦ 'ਚ ਆਪਾਂ ਓਰੀਜਨਲ ਲਾ ਲੂँਗੇ ਕਿਉਂਕਿ ਅਸੀਂ ਰਾਈਡ ਵਗੈਰਾ ਕਰਦੇ ਰਹਿੰਦੇ ਹਾਂ ਨਾ, ਮਤਲਬ ਅਸੀਂ ਓਰੀਜਨਲ ਲਾਉਂਗੇ ਜਦ ਰਾਈਡ ਕਰੂँ। ਰਾਈਡ ਕਿਆ ਮਤਲਬ ਹੁਣ ਆਪਾਂ ਚੇਂਜ ਕਰ ਲੈਣਾ, ਇਹ ਬਸ ਆਪਾਂ ਇੱਕ ਇੰਟਰਟੇਨਮੈਂਟ ਪਰਪਸ ਲਈ ਹੈ। ਇਲੀਗਲ ਇਹਦਾ ਚਲਾਨ ਵੀ ਮੋਟਾ ਹੈ, ਤਾਂ ਆਪਣੇ ਰਿਸਕ ਤੇ ਕਰਿਓ ਚੀਜ਼ ਠੀਕ ਹੈ। ਇਹ ਸਿਰਫ ਮੈਂ ਆਪਾਂ ਨੂੰ ਸਬਸਕ੍ਰਾਈਬਰ ਨੂੰ ਦਿਖਾਉਣ ਵਾਸਤੇ ਲਿਆ ਹੈ ਨਾ ਬਈ। ਹਾਂਜੀ ਹਾਂਜੀ ਸਹੀ ਗੱਲ ਹੈ ਜੀ। ਇਹ ਇਲੀਗਲ ਹੈ ਤੇ ਚਲਾਨ ਵੀ ਬਹੁਤ ਮੋਟਾ ਹੋ ਸਕਦਾ ਹੈ। ਫਿਰ ਨਾ ਕਿ 15 20 ਹਾਂ 20,000 ਦੇ ਹੈ, ਤੇ ਇਹ ਸਿਰਫ ਮੈਂ ਦਿਖਾਇਆ ਬਟ ਮੈਂ ਘਰ ਜਾ ਕੇ ਹਿਲਾ ਲੈਣਾ ਠੀਕ ਹੈ। ਸਿਰਫ ਆਪਣੇ ਸਬਸਕ੍ਰਾਈਬਰ ਵਾਸਤੇ ਖਰਚਾ ਕਰੇ ਸਹੀ ਗੱਲ ਹੈ ਕਿ ਨਹੀਂ। ਤੇ ਹੁਣ ਆਪਾਂ ਨੈਕਸਟ ਵਲੌਗ 'ਚ ਮਿਲੂਗੇ, ਕੋਈ ਹੋਰ ਨਵੀਂ ਅਪਡੇਟ ਲੈ ਕੇ ਆਉਂਗੇ, ਕੋਈ ਨया ਮੋਡੀਫਿਕੇਸ਼ਨ ਲੈ ਕੇ ਆਉਂਗੇ ਠੀਕ ਹੈ, ਜਿਹੜੀ ਸਸਤੀ ਹੋਵੇ ਤੇ ਵਧੀਆ ਵੀ ਹੋਵੇ ਹੈ ਨਾ। ਤੇ ਨੈਕਸਟ ਵਲੌਗ 'ਚ ਮਿਲਦੀ ਆਪਾਂ, ਵਾਹਿਗੁਰੂ ਮਿਹਰ ਕਰੇ।